ਵੀ ਸੱਜਣੋ ਸਵਾਗਤ ਹੈ ਸਾਰੇ ਭਰਾਵਾਂ ਦਾ ਫੌਜੀ ਡੇਅਰੀ ਫਾਰਮਿੰਗ ਚੈਨਲ ਦੇ ਉੱਤੇ। ਅੱਜ ਦੀ ਵੀਡੀਓ 'ਚ ਤੁਹਾਡੇ ਸਾਰੇ ਭਰਾਵਾਂ ਲਈ ਲੈ ਕੇ ਆਏ ਆਪਾਂ ਭਲੂਣ ਝੋਟੀ, ਕੁੰਡੀਆਂ ਸਿੰਗੀਆਂ ਤੇ ਦੋ ਦੰਦ ਝੋਟੀ ਆ ਬਾਪੂ ਫੌਜੀ ਕੋਲ। ਤੇ ਹਰ ਵਾਰ ਦੀ ਤਰ੍ਹਾਂ ਬਾਪੂ ਫੌਜੀ ਰੇਟ ਜਮਾਂ ਸੈੱਟ ਕੇ ਦਿੰਦਾ ਹੁੰਦਾ ਵੀ ਅਗਲੇ ਦਾ ਵੀ ਨੁਕਸਾਨ ਨਾ ਹੋਵੇ ਕੋਈ, ਪੂਰਾ ਸਸਤਾ ਰੇਟ। ਨੰਬਰ ਸਕਰੀਨ ਤੇ ਚਲਾਤਾ 9469403560। ਪਿੰਡ ਦੀਨਾ ਜ਼ਿਲ੍ਹੇ ਮੋਗੇ 'ਚ ਖੜੀ ਹੈ ਜੀ ਇਹ ਝੋਟੀ। ਕੁਆਲਿਟੀ ਚੈੱਕ ਕਰੋ ਪਹਿਲਾਂ ਝੋਟੀ ਦੀ, ਸਿੰਗੀਆਂ ਦੇਖੋ, ਦੋ ਦੰਦ ਝੋਟੀ ਆ ਤੇ 12 ਦਿਨ ਹੋ ਗਏ ਸੂਈ ਨੂੰ। ਬਾਪੂ ਫੌਜੀ ਨਾਲ ਆਪਾਂ ਸਾਰੀ ਗੱਲਬਾਤ ਕਰਾਵਾਂਗੇ, ਲੌਂਗ ਵੀਡੀਓ ਦੇਖ ਲਓ। ਇਹ ਇਕੱਲੀ ਸ਼ਾਰਟ ਵੀਡੀਓ ਆ, ਇਹ 'ਚ ਆਪਾਂ ਮੋਟੀ ਮੋਟੀ ਡਿਟੇਲ ਦੇ ਤੀ। ਭਲੂਣ ਝੋਟੀ ਆ ਮਿੱਤਰੋ।